sí, que tú digas que nada, no me. दो दो कदम नहीं आते उसने के आवे ना नहीं जगह बिल्कुल खाली थी अगे आवे ना नियादे हुसैन आके मैं माशाल्लाह दुआए ज़हूर इमाम ज़माना बिस्मिल्लाह रहमान रहीम अल्लाहुम्मा रब्बल अलमीन यकल हुज्जत इब्न अल हसन सल्लल्लाहु अलैहि व अला वबाई फी इंसान मिन ज़ादा इल्मा वली मुहाफिज़न व क़ायदन व नासिरिन وإن نقطع تسكن في يا رب اللهم وآتنا رب جهنم تتنبع وكسدك सकी
پچھلے دن میں لاہور مجلس پڑھی، انہاں کیا وہ مجلس سانوں ایتھے سنا، اس مجلس پا کے بابا جی میں ہوں دے دکھ پڑے جیندی زندگی تھوڑی آئی دکھ ڈھیر آئے، او میں صدقے ہوئی نا بلکہ میں تیرے پردر آنا جیندی زندگی مک گئی دکھ نہ مکے، کربلا تو لے کے شام تک اس معصوما بی بی نو صرف ترائے وار پانی ملے، ہن میں تواڈے تے سوال کردا پانی ملے جو ہے ماتمی بیٹھے ہو ملے جو ہے اس پانی کیا پیتے ہی ہے اس، میری ماما بہنا دیا میں تر سمجھ دیا این بین تجرا در رشتہ اللہ نے عجیب بنایا کائی بین بیان لگو یا کنڈا برداشت نہیں کر سکتی، آپ نہیں پیتی پیتی جتھے پانی ملے آئے پھر آد گرم زجیرت چھرکا چکتی آئی آدھی آئی میری نبوے دنیا
محمد سنا Yeah.
جتنے آئے بیٹھے ہو مولا تھوڑی دینی دنیاوی پریشانی دور فرما، مولا بانیان دے رزق مال دے اضافہ فرما، بانیان جتنے مرحومین ہیں میرے مولا انہاں دے درجات بلند فرما، بلال بھائی دا بچہ بیمار ہے میرا مولا، بیمار مدینہ اور بیمار کربلا دی بیماری دا بس مکمل صحت عطا فرما، دعا ہے مولا پاک سلامت، مار ساجد دا بیٹا بیمار ہے مولا اس میں شفا کو لے دے، غلام علی بھائی بیمار ہیں میرے مولا ان صحت کاملہ عطا فرما، تقی عباس بلکہ جتنے مومنہ دے بچے امتحان دے رہے ہیں میرے مولا انہوں ہر میدان سرخر کر کامیابیاں کامرانیاں عطا فرما، مومنہ دے بچے انہوں وڈے افسر بنا اور مولا دے عزادار تے مادمی بنے، میرا دل مولا دی قسم ہے اے میرے استاد دی دھرتی ہے استاد دی نگری ہے، مولا درجات بلند کرے شیر پاکستان شہید ملت جعفریہ وکیل زہرا علامہ فاضل حسین علوی صاحب، مولا درجات بلند فرما، اتھے میں کدے بھی ذاکر بن کے نہیں آیا، دعاواں لمن واسطے حاضر ہونا انہاں دیاں دعاواں اور تہاڈیاں دعاواں نال بطول دے پتر نے پورے ملک دا ذاکر بنایا ہے، مزید دعاواں لمن واسطے حاضر ہوئیں دے امام حسین تہاڈے بچیاں دی زندگی دراز فرما، مولا پاک تہانوں وسدا رکھے اس ذکر دا صدقہ صدا خوشیاں دیکھو، رجب دا مہینہ ہے تے ایک قصیدہ میں رجب دے حوالے نال پڑھنا چاہتا ہوں، اپنی عبادت مکمل کرنے واسطے پاک پیغمبر دا فرمان ہے، اے میرا جملہ میرا نہیں میرے استاد المعظم دا ہے، انہاں دی بلندی درجات واسطے اے ایک جملہ پڑھدا اس تو بعد قصیدہ، فرمان سنیندے ہیں پاک نبی دا، اس نبی دا فرمان جڑا اللہ دے آرڈر تو بغیر نہیں بلیندا، بھائی آبے جڑا فخر کون مکان ہے مظہر ذات یزدان ہے نور ظہور ازل شعائب مثال لم جزل، پاک پیغمبر فرماندے ہیں یا علی تینو چار چیزاں اور نصیب ہوئیں جڑیاں میں محمد نو نصیب نہیں ہوئیں، سارے بلے سو بھائی تہاڈا بولن تائید ہوندا ہے ذاکر مولی دے حق وچ، کچھ بندے حیران ہو گئے انہاں دی حیرانگی دور کرنے واسطے مکمل فرمان سناونا چاہنا، پاک پیغمبر فرمایا یا علی تینو چار چیزاں او نصیب ہوئیں جڑیاں میں محمد نو نصیب نہیں ہوئیاں، اولنا ابنانا سب تو پہلے پتر، اللہ نے تینو او پتر عطا کیتے جڑے جواناں نے جنت سردار ہیں، پھر فرمایا یا علی تینو بیوی او نصیب ہوئی جڑی کائنات دی عورتاں دی سردار ہے سیدۃ النساء العالمین، پھر فرمایا یا علی تینو سورا چپ کر گئے ہو، اتھے علوی صاحب آتے ہوں دیان نبی آکھے ہو سی یا علی سورے تا میرے بھی ڈھیر سارے ہیں، اللہ نے جڑا تینو سورا عطا کیتا ہے چپ ہو گئے ہو، یا پوری کائنات سلطان بن گیا ہے، آخر تے احمد مختار فرماندے ہیں یا علی آدم تو لے کے میں ختم المرسلین تک ایسا رتبہ نہ کسی نو ملیا ہے نہ ملنا ہے نہ مل سی، لوگ اپنے گھر پیدا ہوندے تو اللہ دے گھر جایا، حضرت آدم تو پہلے خلقت مصطفیٰ دے نال ہو چکی ہے، سارے دے ایمان اور عقیدہ ہے نا،
ਜਿਵੇਂ ਪਾਕ ਪੈਗੰਬਰ ਦਾ ਫਰਮਾਨ ਹੈ ਕੁਲ ਤੋ ਨਬੀਓ ਆਦਮ ਬੈਨ ਅਲ ਮਾਇਵਤੀਨ, ਇਸੇ ਤਰ੍ਹਾਂ ਨਬੀਆਂ ਦੇ ਮੁਸ਼ਕਲ ਗੁਜ਼ਾ ਅਲੀ ਦਾ ਫਰਮਾਨ ਹੈ ਕੁਲ ਤੋ ਵਲੀਓ ਆਦਮ ਬੈਨ ਅਲ ਮਾਇਵਤੀਨ। ਬਿਲਾਲ ਬਿਰਾ ਨੂਰੀ ਤਖਲੀਕ ਪਹਿਲੇ ਹੋ ਚੁੱਕੀ ਆਈ, ਹਜ਼ਰਤ ਆਦਮ ਤੋਂ ਪਹਿਲੇ ਖਿਲਕਤ ਮੁਸਤਫਾ ਦੇ ਨਾਲ ਇਨਸਾਨੀ ਸ਼ਕਲ ਦੇ ਵਿੱਚ ਨਬੀਆਂ ਦੇ ਨਾਸਬ ਦੇ ਜ਼ਹੂਰ ਅੱਲਾਹ ਦੇ ਵਲੀ ਦੀ ਆਮਦ 13 ਰਜਬ ਨੂੰ ਕਾਬੇ ਚ ਹੋਈ। 13 ਰਜਬ ਗੁਜ਼ਾਰੀ ਬੈਠੇ ਹੋ, ਪਾਕ ਅਲੀ ਦੀ ਪਾਕ ਅੰਮਾ ਅੱਲਾਹ ਦੇ ਆਰਡਰ ਨਾਲ ਨਬੀਆਂ ਦੇ ਸੁਲਤਾਨ ਦੇ ਮਸ਼ਵਰੇ ਨਾਲ ਇਹ ਬੀਬੀ ਕਾਬੇ ਦੇ ਕੋਲ ਆਈ। ਇੱਕ ਹੱਥ ਦੀਵਾਰੇ ਕਾਬਾ ਤੇ ਰੱਖਿਆ, ਆਸਮਾਨ ਦੇ ਪਾਸੇ ਵੇਖਿਆ ਦੀ ਮੇਰਾ ਅੱਲਾਹ ਤੈਨੂੰ ਵਾਸਤਾ ਹੈ ਮੈਮਾਰ ਕਾਬਾ ਹਜ਼ਰਤ ਇਬਰਾਹੀਮ ਦਾ ਔਰ ਇਸ ਆਉਣ ਵਾਲੇ ਮੌਲੂਦ ਦਾ, ਮੇਰੀ ਮੁਸ਼ਕਲ ਆਸਾਨ ਫਰਮਾ। ਤੋ ਫਿਰ ਸਮਝ ਚ ਆ ਗਿਆ ਅਲੀ ਸਿਰਫ ਸ਼ੀਆ ਦਾ ਮੁਸ਼ਕਲ ਗੁਜ਼ਾ ਨਹੀਂ, ਅਲੀ ਸਿਰਫ ਸੁਨੀਆਂ ਦਾ ਮੁਸ਼ਕਲ ਗੁਜ਼ਾ ਨਹੀਂ, ਅਲੀ ਸਿਰਫ ਵਲੀਆਂ ਦਾ ਮੁਸ਼ਕਲ ਗੁਜ਼ਾ ਨਹੀਂ, ਅਲੀ ਸਿਰਫ ਨਬੀਆਂ ਦਾ ਮੁਸ਼ਕਲ ਗੁਜ਼ਾ ਨਹੀਂ, ਅਲੀ ਆਪਣੀ ਅੰਮਾ ਦਾ ਵੀ ਮੁਸ਼ਕਲ ਗੁਜ਼ਾ ਹੈ, ਆਪਣੇ ਬਾਪ ਦਾ ਵੀ ਮੁਸ਼ਕਲ ਗੁਜ਼ਾ। ਮਿਲ ਕੇ ਨਾਰੇ ਹੈਦਰੀ ਸੁਭਾਨ ਅੱਲਾਹ। ਬਸ ਇੱਕ ਜੁਮਲਾ ਵਦ ਕਸੀਦਾ, ਥੋੜ੍ਹੀ ਦੇਰ ਤੋਂ ਬਾਅਦ ਬਾਈ ਬੈਤੁੱਲਾ ਨੂੰ ਕਿਸੇ ਆਮ ਮਿਸਤਰੀ ਤੋਂ ਬਣਾਇਆ ਨਾ ਜਾਫਰੀ ਸਾਹਿਬ, ਮਿਸਤਰੀ ਨਾ ਗੜ ਮਹਾਰਾਜੇ ਦਾ ਆਈ, ਨਾ ਕੋਟ ਬਹਾਦਰ ਦਾ ਆਈ, ਨਾ ਜੰਗ ਦਾ ਆਈ, ਨਾ ਸਰਗੋਦੇ ਤੇ ਫੈਸਲਾਬਾਦ ਦਾ ਆਈ, ਨਾ ਲਾਹੌਰ ਤੇ ਇਸਲਾਮਾਬਾਦ ਦਾ ਆ। ਦੋ ਨਬੀਆਂ ਨੇ ਤਾਮੀਰ ਕੀਤਾ ਅੱਲਾਹ ਦੇ ਘਰ ਨੂੰ, ਜਨਾਬ ਇਸਮਾਈਲ ਔਰ ਜਨਾਬ ਇਬਰਾਹੀਮ। ਪੀਰ ਫੁੱਲ ਸ਼ਾਹ ਜੀ ਆਪ ਘੰਟਾ ਦਿੱਤੇ ਹੀ, ਹੁਣ ਸੁਣ ਕੁਝ ਬੰਦੇ ਇੰਨੇ ਡਰੇ ਡਰੇ ਹੋਏ ਤੇ ਇੰਨੇ ਸਹਿਮੇ ਸਹਿਮੇ ਹੋਏ ਤੁਹਾਡੇ, ਜਿਹੜਾ ਕਰੋਨਾ ਵਾਇਰਸ ਆਈ ਵਧੀ ਹੈ ਨਾ, ਕੁਝ ਨਹੀਂ ਹੁੰਦਾ ਮੋਮਨਾ ਮਾਤਮੀਆਂ ਨੂੰ। ਹਾਂ ਮੌਲਾ ਤੁਹਾਨੂੰ ਆਪਣੇ ਹਿਫਜ਼ ਮਾਨ ਹੀ ਰੱਖ, ਇਮਾਮ ਜ਼ਮਾਨਾ ਇਨਸ਼ਾਅੱਲਾ ਇਸ ਅਜ਼ਾਬ ਨੂੰ ਟਲੇਸਨ, ਮਾਲਿਕ 14 ਦਾ ਸਦਕਾ ਇਹ ਅਜ਼ਾਬ ਟਲੇਸੀ। ਅਤੇ ਡਰਨਾ ਨਹੀਂ, ਮੋਮਿਨ ਡਰਦੇ ਨਹੀਂ, ਜ਼ਿਕਰ ਹੁਸੈਨ ਹਰ ਮਰਜ਼ ਦਾ ਇਲਾਜ ਹੈ। ਥੋੜ੍ਹੀ ਦੇਰ ਤੋਂ ਬਾਅਦ ਦੀਵਾਰ ਸ਼ੱਕ ਹੋਈ, ਮਖਦੂਮਾ ਬੀਬੀ ਅੰਦਰ ਦਾਖਲ ਹੋਈ। ਭਾਈਜਾਨ ਕੁਛ ਦੇਰ ਗੁਜ਼ਰੀ ਆਈ, ਪੜ੍ਹੇ ਲਿਖੇ ਨੌਜਵਾਨ ਮੇਰੇ ਸਾਹਮਣੇ ਬੈਠੇ ਹੋ। ਕੁਛ ਦੇਰ ਤੋਂ ਬਾਅਦ ਆਸਮਾਨ ਮੁਸਕਰਾਇਆ, ਜ਼ਮੀਨ ਨੇ ਫਖਰ ਕੀਤਾ, ਹੂਰੋ ਕਿਲੇ ਮਾਂ ਨੇ ਸਿਹਰੇ ਆਖਣੇ ਸ਼ੁਰੂ ਕੀਤੇ, ਸਮੁੰਦਰ ਦੀਆਂ ਲਹਿਰਾਂ ਚ ਅਲੀ ਦੀ ਮੁਹੱਬਤ ਦੇ ਸਾਜ਼ ਵੱਜੇ, ਹੂਰੋ ਕਿਲੇ ਮਾਂ ਨੇ ਸਿਹਰੇ ਆਖੇ ਬਾਬਾ ਜੀ ਕਾਇਨਾਤ ਦਾ ਜ਼ਰਰਾ ਜ਼ਰਰਾ ਖੁਸ਼ ਹੋਇਆ ਹੈ, ਫਿਤਰਤ ਦਾ ਹਰ ਨਜ਼ਾਰਾ ਖੁਸ਼ ਹੋਇਆ ਹੈ, ਖੁਸ਼ ਕਿਉਂ ਨਾ ਹੋਵਿਆ, ਬਿੰਤੇ ਅਸਦ ਕੀ ਗੋਦ ਮੇ ਉਭਰਾ ਇੱਕ ਆਸਤਾ। ਓਏ ਹੋਏ ਹੋਏ ਸੁਭਾਨ ਅੱਲਾਹ, ਇਹ ਹੱਥ ਸਲਾਮਤ ਰਵਨ ਭਾਈ। ਬਿੰਤੇ ਅਸਦ ਕੀ ਗੋਦ ਮੇ ਉਭਰਾ ਇੱਕ ਆਫਤਾਬ, ਹਾਂ ਤੁਰਾਬ ਤੁਝਕੋ ਮੁਬਾਰਕ ਹੋ ਤੁਰਾਬ ਕੌਸਰ
سلامت یا انقلاب عمران جھومتے ہیں کہ زہرا جبی تو ہے خوش ہے مصطفیٰ کے کوئی جانشین تو ہے بس چار سطرہ شہید محسن نقوی دی اس بات قصیدہ اوپردے ہیں کہاں ہے ساقی اٹھائے ساغر کے پھر طبیعت مچل رہی ہے کہاں ہے ساقی اٹھائے ساغر کہ پھر طبیعت مچل رہی ہے فلک بھی انگڑائی لے رہا ہے زمین بھی کروٹ بدل رہی ہے قسم خدا کی خدا کے گھر سے نسیریوں کے خدا کو لے کر اسد کی بیٹی اسد کی مادر اسد کو لے کر نکل رہی ہے ہاں قصیدہ سناواں سلوات ہکا پڑھو تے ہوے قصیدے والی اللہم سامنے گڑ مرا جائے بابا سائیں مولا دے منبر تے بار بار دے پیا مرحبا مرحبا جگدا جتربا مرحبا مرحبا سمجھ در ویکھنا ہے جتربا بن کے شیر خدا اج علی آ گیا جی میں تو سن دے پیو دل لدا اگلی مجلس چھوڑا جائے تھا گڑ مراجے پڑھ دراں سونا پے سن دے او نہیں مت وچلی گل تو تھائی رہ وینی ہوئی کائی نہ راسی ساری حاضر سائیں جے Yeah!
ਕਾਕਾ ਦਾ ਕਰਮ ਹੋ ਗਿਆ। ਬਿਸਮਿਲ੍ਲਾ ਕਰਾਂ ਭਾਈ ਜਾਨ, ਹਰ ਬੰਦਾ ਮੇਰੇ ਬਾਦਸ਼ਾਹ ਅਲੀ ਦਾ ਜ਼ਿਕਰ ਸੁਣ ਕੇ ਨਹੀਂ ਠਰਦਾ। ਹਰ ਕਹਿੰਦਾ ਹਾਂ ਨਹੀਂ ਠਰਦਾ ਬਿਲਾਲ ਬਿਰਾ, ਉਹਦੀ ਵਜ੍ਹਾ ਹੈ ਪਾਕ ਪੈਗੰਬਰ ਫਰਮਾਇੰਦੇ ਨੇ, ਯਾ ਅਲੀ ਲਾ ਯੁਹਿੱਬੁਕਾ ਇਲਾ ਹਲਾਲੀਯੁਨ ਵਲਾ ਯੁਬਗਿਦੁਕਾ ਇਲਾ ਹਰਾਮੀਯੁਨ। ਐ ਅਲੀ, ਹਲਾਲੀ ਦੇ ਸਿਵਾ ਤੈਨੂੰ ਮੰਨਣਾ ਕਹਿ ਨਹੀਂ, ਹਰਾਮੀ ਦੇ ਸਿਵਾ ਤੈਨੂੰ ਭੌਕਣਾ ਕਹਿ ਨਹੀਂ। ਸਰਕਾਰ ਸਾਦੇ ਕਿਆਲ ਮੁਹੰਮਦ, ਇਹ ਨਾਰਾ ਮੈਂ ਪੂਰੇ ਮੁਲਕ ਵਿੱਚ ਪਹਿਲੀ ਦਫ਼ਾ ਤੁਹਾਡੇ ਕੋਲ ਸੁਣਿਆ। ਸਾਦੇ ਕਿਆਲ ਮੁਹੰਮਦ ਫਰਮਾਇੰਦੇ, ਇਹ ਵੀ ਮੇਰੀ ਆਪਣੀ ਮਰਜ਼ੀ ਦਾ, ਉਹ ਤੂੰ ਤੁਹਾਡੇ ਹੁਕਮ ਦੀ ਤਮੀਲ ਉਸ। ਬਿਸਮਿਲ੍ਲਾ ਕਰ, ਬਿਸਮਿਲ੍ਲਾ ਬਾਈ ਜ਼ਾਕਰੀ ਵੰਡੇ ਮਦੀਨੇ ਵਾਲਿਆਂ ਦੀ, ਇਹ ਖੈਰਾਤ ਹੈ ਜਿਵੇਂ ਜਿਵੇਂ ਕਹਿ ਨੂੰ ਹਿੱਸੇ ਮਿਲਣ। ਇਹ ਕਸੀਦਾ ਮੈਨੂੰ ਆਪ ਨੂੰ ਬੜਾ ਪਸੰਦ ਹੈ ਜਿਹੜਾ ਮੈਂ ਹੁਣ ਪੜ੍ਹੂ। ਬਿਸਮਿਲ੍ਲਾ, ਚਲੋ ਵਕਤ ਹੀ ਤਾਂ ਪੜ੍ਹਨਾ ਸਹਿ ਸਾਡਾ ਗਾਰੇ ਕੈਮਜਲਸ ਪੜ੍ਹਦੇ ਸਹਿ ਹਾਫਿਜ਼ ਸਾਹਿਬ, ਅਤੇ ਇਹ ਹੁਣ ਕਸੀਦਾ ਸੁਣੋ। ਬੁਲੰਦਵਾਦ ਨਾਲ ਸਲਵਾਰ, ਮੇਰਾ ਬਹੁਤ ਹੀ ਪਿਆਰਾ ਭਾਈ ਹੈ ਮਲੰਗ ਜ਼ਾਕਿਰ, ਫਕੀਰ ਪ੍ਰਸਤ ਸਾਦਾਤ ਪ੍ਰਸਤ, ਬਲਕਿ ਸਰਕਾਰ ਸ਼ਾਹ ਸ਼ਮਸ ਦਾ ਮਲੰਗ ਹੈ। ਜ਼ਾਕਿਰ ਜ਼ੈਗਮ ਅਬਾਸ ਜ਼ਕੀ ਸਾਹਿਬ, ਥੋੜ੍ਹੇ ਜਿਹਾ ਮੇਰੇ ਉੱਤੇ ਨਾਰਾਜ਼ ਵਧਾ ਹੈ ਅਤੇ ਅੱਲਾ ਕਰੇ ਸੇ ਕਸੀਦ ਚ ਮਣੀ ਵੀ ਸੀ। ਬੁਲੰਦਾਬਾਦ ਨਾਲ ਸਲਵਾਤ ਪੜ੍ਹੋ, ਕਸੀਦ ਚ ਪਹਿਲੇ ਮਣੀ ਗਿਆ ਤੁਹਾਡੀ ਦੁਆ, ਹੁਣ ਸੁਣਾਵਾ ਕਸੀਦਾ ਜੀ। ਬਿਸਮਿਲ੍ਲਾ ਗੜ ਮਹਾਰਾਜ ਵਾਲੇ ਲਾਲ, ਮੇਰਾ ਕੋਈ ਰੋਸਾ ਨਹੀਂ ਤੇ ਨਾ ਮੇਰੇ ਨਾਲ ਰੁਸਦੇ ਹਾਜ਼ਰ ਬਾਬਾ ਜੀ, ਕਸੀਦਾ ਸੁਣੋ ਉਸ ਤੋਂ ਬਾਅਦ ਉਹ ਕਸੀਦਾ। ਨਬੀਆਂ ਦੀ ਮਿਹਨਤ ਪਿਛਲਾ ਮੈਕ ਉਹ ਵੀ ਖੋਲ, ਢੇਰ ਸਾਰੀ ਆਵਾਜ਼ ਦੇ, ਉਹ ਮੈਨੂੰ ਉੱਧਰ ਥੱਲੇ ਮਰਿੰਦੇ ਨਾ ਭਾਈ ਨਾ, ਆਪਣਾ ਬੰਦਾ ਉਹਨੂੰ ਕੁਝ ਨਹੀਂ ਆਖਣਾ। ਬਾਬਾ ਸਾਈਂ ਮਿੰਬਰ ਪਾਪ ਦੇ ਇਜਾਜ਼,
ਪੀਰ ਮੰਜ਼ਰ ਸ਼ਾਹ ਜੀ ਕਹਿੰਦਾ ਕਹਿੰਦਾ ਨਾ ਜਾਵਾਂ ਸਾਰੇ ਜੀ ਮੇਰੇ ਆਪਣੇ ਬੈਠੇ ਗੱਲ ਮੈਂ ਰਾਜਾ ਹੋਇਆ ਮੰਦਰ ਬਸ ਮਿੰਬਰ ਪਾਤੇ ਸੂਰਜ ਨੂੰ ਵਾਪਸ ਬੁਲਾਇਆ ਬੰਦੇ ਗੱਲਾਂ ਕਰਨ ਲੱਗ ਗਏ ਇਹਨਾਂ ਦੇ ਨਾਲ ਜਿਹੜੇ ਜ਼ਹਿਰ ਬੈਠੇ ਨੇ ਗਵਾਹੀ ਦੇ ਜਿਹੜੇ ਨੇ ਗਏ ਮੌਲਾ ਤੁਹਾਨੂੰ ਨਗਰੀਆਂ ਵੀ ਖਾਵੇ ਉਹ ਮਕਾਮ ਹੁਣ ਵੀ ਮੌਜੂਦ ਹੈ ਮਕਾਮ ਹੈ ਰੱਦ ਸ਼ਮਸ ਬਈ ਮੰਦਰ ਬਾਸ ਕਈ ਬਾਰ ਦੇ ਜ਼ਵਾਰੋ ਉੱਥੇ ਮੈਂ ਕਸੀਦਾ ਪੜਿਆ ਤੁਹਾਨੂੰ ਇੱਕ ਹੋਰ ਗੱਲ ਦੱਸਾਂ ਇੱਥੇ ਤਾਂ ਮੈਂ ਸੋਜੀਆਂ ਨਾਲ ਵੀ ਪੜ੍ਹਦਾ ਨਾ ਉੱਥੇ ਸਾਡੇ ਨਾਲ ਹਨ ਦੋ ਤਰੇ ਮੌਲਵੀ ਮੈਂ ਆਖਿਆ ਇੱਕੇ ਘਰ ਦੇ ਨੌਕਰ ਹੈ ਕੀ ਰੋਲ ਹੈ ਤੁਹਾਡਾ ਜ਼ਾਕਰਾ ਨਾਲ ਇੱਕੇ ਘਰ ਦੇ ਨੌਕਰ ਹੈ ਮੇਰੇ ਨਾਲ ਆਓ ਰਲ ਕੇ ਡਿਊਟੀ ਕਰੀਏ ਮੌਲਾ ਦੀ ਕਸਮ ਹੈ ਮੌਲਵੀਆਂ ਮੇਰੇ ਨਾਲ ਰਲ ਕੇ ਕਸੀਦਾ ਪੜ੍ਹੇ ਫਰਕ ਕੋਈ ਨਹੀਂ ਇੱਕੇ ਘਰ ਦੇ ਨੌਕਰ ਹੈ ਇਹਨੇ ਗੱਲ ਨਾ ਸੂਰਜ ਜ਼ਕੀ ਭਾਈ ਕੋਈ ਬੰਦੇ ਗੱਲਾਂ ਕਰਨ ਲੱਗ ਗਏ ਇਹਨਾਂ ਦੇ ਨਾਲ ਨਾ ਪਾਕ ਨਬੀ ਕੋਈ ਗੱਲ ਕੀਤੀ ਨਾ ਬਾਦਸ਼ਾਹ ਅਲੀ ਕੋਈ ਗੱਲ ਕੀਤੀ ਤੁਹਾਡੇ ਸਾਡੇ ਪੀਰ ਭਾਈ ਸੂਰਜ ਇਹਨਾਂ ਦੇ ਪਾਸ ਵੇਖ ਕੇ ਗੱਲ ਕਿਹੜੀ ਕੀਤੀ ਮੁਨਾਫਕ ਅੱਜ ਤੇ ਕਦਾ ਨਹੀਂ ਹੈ ਇੰਤਜ਼ਾਰ ਹਾ ਇਸ ਨਾਰੇ ਦੀ ਇੰਤਜ਼ਾਰ ਹੈ ਮਾਸ਼ਾ ਅੱਲਾ ਹੁਣ ਪਿਛਲੇ ਵੀ ਬੁਲੇ ਸਨ ਨਾ ਪਾਕ ਨਬੀ ਕੋਈ ਗੱਲ ਕੀਤੀ ਸੂਰਜ ਨਾਲ ਨਾ ਬਾਦਸ਼ਾਹ ਅਲੀ ਕੋਈ ਗੱਲ ਕੀਤੀ ਸੂਰਜ ਇਹਨਾਂ ਦੇ ਪਾਸ ਵੇਖ ਕੇ ਗੱਲ ਕਿਹੜੀ ਕੀਤੀ ਮੁਨਾਫਿਕ ਕਸੀਦਾ ਮੈਂ ਪੂਰੇ ਮੁਲਕ ਹੀ ਪੜਿਆ ਹੁਕਮ ਕੀਤਾ ਸੁਣ ਪਾਰੋਂ ਆਇਆ ਹੁਣ ਤਾਂ ਖੈਰ ਪਰਿਵਾਰ ਪਾਰ ਦਾ ਫਰਕ ਹੀ ਕੋਈ ਨਹੀਂ ਅਤੇ ਉਹਨਾਂ ਦੇ ਹੁਕਮ ਦੀ ਤਾਮੀਲ ਕਰਾਂ ਮੈਂ
ਲੁੱਟੀਆਂ ਗਈਆਂ ਹੁਸੈਨ ਦੀਆਂ ਸ਼ਰੀਫ ਭੈਣਾਂ। ਸਿਰਫ ਦੋ ਭੈਣ ਪੜ੍ਹਦਾ ਭਾਈ ਜਾਨ, ਕਾਫੀ ਸਾਰੇ ਮੌਲਾ ਦੇ ਨਾਲ। ਮੈਂ ਨੌਕਰ ਹਾਂ, ਮੈਂ ਨੌਕਰ ਹਾਂ ਭਾਈ, ਨੌਕਰ ਹਾਂ। ਮਾਤਮੀ ਬੈਠੇ ਨੇ, ਮਾਤਮੀਆਂ ਉਹ ਬੀਬੀ ਲੁੱਟੀ ਗਈ ਹੈ ਜਦ ਦਰਵਾਜ਼ੇ ਤੇ ਅੱਬਾਸ ਪਹਿਰੇ ਦਿੰਦਾ ਹੈ। ਮੈਂ ਸਦਕੇ ਹੋ ਵਿਆਂ, ਵੱਡੇ ਮਾਣ ਹਨ ਅਲੀ ਦੀ ਧੀ ਆਲੀਆ ਨੂੰ ਅਲਮਾ ਵਾਲੇ ਅੱਬਾਸ ਤੇ। ਮੇਰੇ ਦਿਲ ਮੈਂ ਬਾਬੁਲ ਹਵਾਈ ਦਾ ਇੱਕ ਵੈਣ ਪੜਾ ਚਾਹ, ਕਾਫੀ ਪੜ ਗਈਆਂ, ਜੋਲੀਆਂ ਫੈਲਾ ਬੈਠੇ ਕਰੋ। ਵੱਡੇ ਮਾਣ ਹੈਨ ਅਲਮਾ ਵਾਲੇ ਆਲੀਆ ਸੈਨ, ਉਹ ਦੂਰ ਦੂਰ ਤੋਂ ਆਏ ਹੋ ਮੁਕਾਣੀਆਂ, ਉਹ ਮਦੀਨੇ ਤੋਂ ਲੈ ਕੇ ਕਰਬਲਾ ਤੱਕ। ਭਾਈ ਜਾਨ, 28 ਰਜਬ ਤੋਂ ਲੈ ਕੇ 9 ਮੁਹਰਮ ਤੱਕ ਹਰ ਮੰਜ਼ਲ ਤੇ ਹਰ ਬੀਬੀ ਨੂੰ ਆਲੀ ਯਾਦ ਹੀ ਰਹੀ ਹੈ, ਘਬਰਾਓ ਨਹੀਂ, ਮੇਰਾ ਅਲਮਾ ਵਾਲਾ ਜੋ ਨਾਲ ਵੀ ਆਉਂਦਾ। ਮੌਲਾ ਦਰਜਾਤ ਬੁਲੰਦ ਕਰੇ ਸੁਲਤਾਨੁਲ ਜ਼ਾਕਰੀਨ ਬਾਬਾ ਸੈਯਦ ਖਾਦਮ ਹੁਸੈਨ ਸ਼ਾਹ ਠੱਤੀਆ ਦੇ, ਉਹ ਪੜ੍ਹਦੇ ਹਨ, ਜਿਤਨੇ ਤੱਕ ਅੱਬਾਸ ਜ਼ੀਨ ਤੇ ਰਹੀ ਹੈ ਨਾ, ਬੀਬੀ ਜ਼ੈਨਬ ਦਾ ਬੁਰਕਾ ਵੀ ਮਹਿਫੂਜ਼ ਰਹੀ ਹੈ, ਸਕੀਨਾ ਦੇ ਦੁਰ ਵੀ ਮਹਿਫੂਜ਼ ਰਹੇ। ਜਿਹਦੇ ਮੰਤ ਨਿਆਜ਼ਾ ਦਿੰਦੇ ਹੋ ਮਾਤਮੀਓ, ਅੱਬਾਸ ਦੇ ਲਹਿਣ ਤੋਂ ਬਾਅਦ ਹੋਇਆ ਕਿ ਸੁਣਾਵਾਂ ਚ ਮੈਂ ਅਰਬੀਆ ਕਰਦਾ ਬਚਪਨ ਆਈ, ਸ਼ਗਿਰਦੀ ਦੌਰ ਆਈ, ਜ਼ਾਕਿਰ ਹਾਫਿਜ਼ ਮੁਹੰਮਦ ਅਲੀ ਕਰਬਲਾ ਗਾਮੇ ਸ਼ਾਹ ਪੇ ਪੜ੍ਹਦੇ ਆ, ਇਹ ਸਤਰ ਪੜ੍ਹੀ, ਅੱਗੋਂ ਇੱਕ ਸੈਯਦ ਸਫੈਦ ਰੀਸ਼ ਖੜਾ ਹੋ ਗਿਆ, ਉਸ ਕਿ ਹਾਫਿਜ਼ ਸਾਹਿਬ ਇੰਝ ਨਾ ਪੜ੍ਹ, ਇੰਝ ਪੜ੍ਹ, ਜਿਵੇਂ ਉਸ ਪੜ੍ਹਾਇਆ ਪੜ੍ਹਾ ਜਾ। ਉਹ ਸੈਯਦ ਆਖਿਆ ਇੰਝ ਪੜ੍ਹ, ਜਿਤਨਾ ਮਾਣ ਆਈ ਅਲੀ ਦੀਆਂ ਧੀਆਂ ਨੂੰ ਅਲਮਾ ਵਾਲੇ ਤੇ, ਉਤਨੇ ਹੀ ਖੌਫ ਤੇ ਡਰ ਆਈ ਫੌਜ ਅਸ਼ਕੀਆ ਨੂੰ ਅਲਮਾ ਵਾਲੇ ਤੋਂ। ਗਾਜ਼ੀ ਦੇ ਲਹਿਣ ਤੋਂ ਬਾਅਦ ਗੜਬੜਾਜਿਆ ਨੇ ਆ ਫੌਜ ਅਸ਼ਕੀਆ ਚ ਐਲਾਨ ਹੋਇਆ ਹੈ, ਐਲਾਨ ਕਹਿ ਕੀਤਾ ਹੈ ਕਿਵੇਂ ਹੋਇਆ ਹੈ, ਉਹਨੂੰ ਗਾਜ਼ੀ ਛੜਿਆ ਘੋੜੇ ਤੋਂ, ਇਹਨੂੰ ਕੀਤਾ ਸ਼ਿਮਰ ਐਲਾਨ ਹੈ, ਉਹ ਕੋਈ ਫਿਕਰ ਨਹੀਂ ਹੁਣ ਕਰ ਛੋੜੋ। ਹਾਏ ਗੁਰਬਤ ਜੀ, ਜੀ ਅੱਬਾਸ ਕੋਈ ਜਵਾਬ ਦਿੰਦਾ ਹੈ?
ਨਹਿਰ ਸਮਸ਼ ਭਰ ਚੁੱਕਾ ਅੱਜ ਗਰਮੀ ਏਕ ਆਸ ਹੈ।